बिस्मिल्लाह रहमान रहीम, अस्सलाम वालेकुम फ्रेंड्स। तुसीं वेख रहे हो टीएस नॉलेज टीवी यूट्यूब चैनल, पाक बफलो यूट्यूब चैनल। अज असीं मौजूद हैं जी चोरी फार्म गुजर साहब के डेयरी फार्म से। इस फार्म की जी तुहानूं इम्तियाजी खसूसियत दस रहे हैं दोस्तों, वो ये कि इस फार्म की जोटी ने पाकिस्तान दे विच रह के पूरी दुनिया च एक वर्ल्ड रिकॉर्ड लाया। 28 किलो 300 ग्राम दुंदी और 24 कैटागरी पहला जोटियों में जरा रिकॉर्ड है वो इस फार्म का। इस तो पहले जो रिकॉर्ड लगा सी पाकिस्तान 2018 22 लीटर का, वह भी इस फार्म की जोटी ने लाया। और उस लाइन के दूसरी जोटी ने 2022-23 यूनिवर्सिटी ऑफ एग्रीकल्चर फैसलाबाद दूसरा वर्ल्ड रिकॉर्ड लाया 28 किलो 300 ग्राम, माशाल्लाह। और जिहड़ी ये जोटियां दी पहलन जोटियां दी लाइन आ रही है वह इरफान साहब की होम ब्रीड है। वैसे तो इस फार्म के उत्ते माशाल्लाह कोई 250-300 जानवर ने। दोस्तों पहले भी एक विजिट करवाया, लाइव के भी विखाया से असी, थोड़ा जहाँ थोड़ा फार्म का स्ट्रक्चर पिछले बैकग्राउंड विखा रहे हैं। अंडर कंस्ट्रक्शन है, 250-300 जानवर इतने मौजूद है जिंदे मिक्स फार्मिंग है गावों की और मझा की। और अज असी गल करेंगे इस वीडियो के पार्ट के सिर्फ उस्वा ब्लड लाइन के उत्ते, उस्वा ब्लड लाइन जरा इन शुरुआत किस तरह हुई और ये किस तरह लेके चले और इन्हों का रिकॉर्ड की रहा, मेलियां की रहा, पीक जानवर किस तरह कितना दुध देंगे ने और अगे पार लैक्टेशन इन्हों का दुध की है। क्योंकि वो फार्मर है, वो ब्रीडर है जिहड़ा अपने जानवरों का पूरे लैक्टेशन का यानी पूरे सूए का भी रिकॉर्ड रखते हैं। तो होम ब्रीड के उत्ते गल होगी और इन्हों की थोड़ी जी फीडिंग जी है कि पहलन जोटी अच्छी किस तरह तैयार करते हैं, उनका की प्रोटोकॉल होंगे जी। अस्सलाम वालेकुम जी। वालेकुम सलाम सर, की हाल है? अलहमदुल्ला तारक भाई, तुम सुनाओ? ठीक ठाक अलहमदुल्ला। थोड़ा जहा सू अपना सफर दस दौ कि तुम सफर कदों शुरू किया और होम ब्रीड डिवेलप करदे थानू कितना अरसा लगा? तारक भाई माई नाल जिहड़ा तअल्लुक है साडी फैमिली दा, ओह कोई 100 साल पुराना कह सकते हो। अच्छा अच्छा, मतलब खानदानी, दादा पड़दादा जी जी, अगे वालिद साहब जी जी, और मझ नाल प्यार वालिद साहब दा और मझ नाल मेरा प्यार दी वजह है कि असी मिडल क्लास फैमिली नाल बिलोंग करने आ। इस मझ ने सानू पालिया, बड़ा कीता साडे एजुकेशन और सारे मामलात जिहड़े ने इस मझ ने ही पूरे कीते ने जी जी। और मतलब एक शौक दे नाल नजरिया माश भी मझ ही सी। और वालिद साहब का शौक दादा बू वालिद साहब और उन्होंने शौक नू कंटिन्यू करदे आ। आज तो 20 साल पहले जी जी मैं स्टार्ट लिया कमर्शियल फार्मिंग जी जी। तो साढ़े को जड़ा ने जी लकीली वालिद साहब दादा बू ने जी एक लाइन डिवेलप की सी उस वक्त जी जी, वो लाइन जी सू विरासत मिली है जी जी। और उसकी जी प्रजेंटेशन है पहली जी जी, वो 2018 असं मिल्क कंपीटिशन गए फस्ट टाइम जी जी, पहलन चोटी लैके जी जी, उस वा चैंपियन जी जी, उस वा चैंपियन ने अलहमदुल्ला उस टाइम जो वर्ल्ड रिकॉर्ड बनाया, नेशनल रिकॉर्ड भी जी जी। उस टाइम और 2.5 महीने की सोई सी, शेखपुर कैटल मार्केट ने मेला करवाया सी जी जी। सेम लैक्टेशन जड़ा नहीं उस वा टू ने पत्तो कीच 7 महीने की सोई ने वो अपना रिकॉर्ड मेनटेन किया 31 किलो 900 ग्राम अज भी जड़ा वो मौजूद है, मौजूद है जी जी रिकॉर्ड उस वा टू का जी जी। फिर उस तो बाद जरा अलहमदुल्ला इस लाइन चू उसवा टू दी कह लो कि पांजी ने जी जी, उसवा सोनी जी जी, उसने नवंबर 2022 28 किलो 300 दे के वर्ल्ड रिकॉर्ड बनाया जी चौगियां चोटियां च। हाँ अलहमदुल्ला उसवा दे बारे मैं तारक भाई तुहानू ये कहना चाहवांगा कि इस लाइन नू अल्लाह ताला जिन्नी इज्जत दिती है जी जी रिंग च और शोज च, वो शायद ही किसी लाइन और हिस्से आई हो पाकिस्तान। वो इस तरह के 2018 मेला विन किया रिकॉर्ड बनाया, 2019 मेला फर्स्ट पोजिशन ली और 2022 खूबसूरती रिंग असी लै गए। दो चोटियां ने दो दांत कैटेगरी पहली पोजिशन ली, दूसरी पोजिशन ली। नवंबर च सोनी ने वर्ल्ड रिकॉर्ड बनाया। 2019 उस चंबेली ने कोई 41 लीटर समथिंग रिकॉर्ड करवाया दुध जी जी। इस तो बाद ब्यूटी के हवाले नाल बिशारत साहब नूं मैं एक बुल सेल किया चैंपियन जी जी, जरी यूनिवर्सिटी च ब्यूटी च उन्हें सैकेंड पोजिशन जी जी, मतलब कि ब्यूटी और दुध दोनों विच इन्होंने अपना नाम बनवा। तो ये अलहमदुल्ला कि ब्यूटी विच भी सिर्फ एक एनीमल नहीं, मुख्तलिफ एनीमल्स ने मिल के उसवा ने अपना अल्लाह ताला ने उन्होंने बड़ी इज्जत दी। अल्लाह का खास करम है कि अल्लाह ने इस तरह की बरीड ना सानू नवाजा जी जी, इन्हें साड़ी एक शनाख्त बनाई मझ की दुनिया जी जी, मझ के हवाले नाल इस लाइन ने सानू जी शनाख्त दी है। अल्लाह का खास करम है, पेरेंट्स की दुआवां, उन्होंने मेहनत जी जी। अच्छा, इरफान भाई जो मैं किया
ਤੁਹਾਨੂੰ ਮੈਂ ਕੁਐਸਚਨ ਕਰਨਾ ਚਾਹਾਂਗਾ ਕਿ ਤੁਸੀਂ ਚੋਂਕਿ ਤੁਹਾਡੇ ਕੋਲ 250-300 ਜਾਨਵਰ ਦੀ ਫਾਰਮਿੰਗ ਹੈ, ਉਸ ਤੋਂ ਬਲੱਡ ਦੇ ਕਿੰਨੇ ਜਾਨਵਰ ਨੇ ਤੁਹਾਡੇ ਕੋਲ? ਅਲਹਮਦੁਲਿਲਾ ਅਸੀਂ ਹੁਣ ਕੋਈ ਇਹਨਾਂ ਦੇ ਛੋਟੇ ਬੜੇ ਮਿਲਾ ਕੇ ਕੋਈ 40 ਦੇ ਕਰੀਬ। ਅੱਛਾ, ਇਹ 40 ਜਾਨਵਰ ਹੋਏ ਕਿ ਜਿਹੜਾ ਤੁਹਾਡਾ ਖਾਨਦਾਨ ਹੀ ਆ ਰਿਹਾ ਪਿਓਰ ਉਸ ਤੋਂ ਬਲੱਡ? ਪਹਿਲੇ ਅਸੀਂ ਕੁਛ ਗਿਫਟ ਕਰਤੇ ਫੈਮਿਲੀਜ਼ ਵਿੱਚ ਕੋਈ ਦੋਸਤਾਂ ਨੂੰ ਕੁਛ, ਜਿਸ ਟਾਈਮ ਅਸੀਂ ਇਹਨੂੰ ਪ੍ਰੀਜੈਂਟ ਕੀਤਾ ਸ਼ੌਕ ਸਾਨੂੰ ਮੇਲਿਆਂ ਦਾ ਸਟਾਰਟ ਹੋਇਆ ਔਰ ਇਹਨੇ ਅਸੀਂ ਇਹਨੂੰ ਨੈਸ਼ਨਲ ਲੈਵਲ 'ਤੇ ਲੈ ਕੇ ਗਏ ਅਤੇ ਉਸ ਤੋਂ ਬਾਅਦ ਫਿਰ ਇਹਦੀ ਜਿਹੜੀ ਸੇਲ ਪਰਚੇਜ਼ ਨੇ ਉਸ 'ਤੇ ਉਹ ਬੈਨ ਹੋ ਗਈ। ਅੱਛਾ ਅੱਛਾ, ਮਤਲਬ ਹੈ ਕਿ ਹੁਣ ਤੁਸੀਂ ਬਰੀਡਿੰਗ ਕਰ ਰਹੇ ਹੋ ਇਸ ਨੂੰ ਅੱਗੇ। ਅੱਛਾ, ਉਸ ਦੇ ਵਿੱਚ ਅਤੇ ਬਾਕੀ ਜਾਨਵਰਾਂ ਵਿੱਚ ਤੁਸੀਂ ਕੀ ਫਰਕ ਮਹਿਸੂਸ ਕਰਦੇ ਹੋ, ਇਹਨਾਂ ਦੇ ਵਿੱਚ ਕੀ ਫਰਕ ਹੈ? ਡਾਕਟਰ ਸਾਹਿਬ, ਜਿਹੜੀ ਕਮਰਸ਼ ਜਿਹੜਾ ਨੇ ਜਾਨਵਰ ਰੱਖਣਾ ਮਿਡਲ ਕਲਾਸ ਫੈਮਿਲੀ ਵਾਸਤੇ, ਜੀ ਜੀ, ਕੁਛ ਫੈਮਿਲੀਜ਼ ਐਸੀਆਂ ਨੇ ਕਿ ਉਹਨਾਂ ਦੇ ਬਿਜ਼ਨਸ ਹੋਰ ਬੜੇ ਹੁੰਦੇ ਨੇ, ਜੀ ਜੀ, ਉਹ ਸ਼ੌਕਾਂ ਨੂੰ ਜਿੱਥੋਂ ਵੀ ਜਿਸ ਤਰ੍ਹਾਂ ਵੀ ਸ਼ੌਕ ਪੂਰਾ ਕਰ ਲੈਂਦੇ ਨੇ ਪੈਸੇ ਦੇ ਜ਼ੋਰ 'ਤੇ, ਜੀ ਜੀ, ਜੀ ਜੀ। ਲੇਕਿਨ ਜਿਹੜਾ ਲੇ ਮਿਡਲ ਮੈਨ ਹੈ, ਜੀ ਜੀ, ਉਹਦੀ ਸ਼ੌਕ ਦੀ ਕਾਮਯਾਬੀ ਦਾ ਰਾਜ਼ ਹੈ ਕਿ ਉਹਦਾ ਸ਼ੌਕ ਕਮਰਸ਼ੀਅਲ ਜਿਹੜਾ ਉਹ ਵਾਇਬਲ ਹੋਵੇ, ਪ੍ਰੋਫਿਟੇਬਲ ਹੋਵੇ, ਜੀ ਜੀ, ਉਹ ਪ੍ਰੋਫਿਟੇਬਲ ਸ਼ੌਕ ਔਰ ਵਾਇਬਿਲਿਟੀ ਉਸਦੀ ਜਿਹਨੇ ਮੱਝ ਨੇ ਦੁੱਧ ਜ਼ਿਆਦਾ ਕਰਨਾ, ਜੀ ਜੀ, ਉਹ ਦੁੱਧ ਲੰਬਾ ਦੇਣਾ ਹੈ, ਜੀ ਜੀ, ਇਸ ਲਾਈਨ ਦੀ ਸਭ ਤੋਂ ਜਿਹੜੀ ਅੱਛੀ ਰਿਕਾਰਡ ਦੁੱਧ ਜ਼ਿਆਦਾ ਦੇਣਾ ਰਿਕਾਰਡ ਉਹ ਇਕੱਲੇ ਦਾ ਚੀਜ਼ ਹੈ ਆਪਣੀ ਜਗ੍ਹਾ 'ਤੇ ਵਨ ਡੇ ਪਰਫਾਰਮੈਂਸ, ਜੀ ਜੀ। ਲੇਕਿਨ ਮੈਂ ਸਮਝਦਾ ਕਿ ਜਿਹੜੀ ਇਹਨਾਂ ਦੀ ਲੈਕਟੇਸ਼ਨ ਪੀਰੀਅਡ ਦਾ ਦੁੱਧ, ਜੀ ਜੀ, ਉਹ ਵੀ ਸ਼ਾਇਦ ਅਗਰ ਅਸੀਂ ਕਾਊਂਟ ਕਰੀਏ ਜਾਂ ਕੋਈ ਐਸਾ ਸਿਲਸਿਲਾ ਬਣੇ ਉਹ ਵੀ ਪਿੱਛੇ ਨਾ ਹੋਏ ਦੂਸਰੇ ਲੈਕਟੇਸ਼ਨ ਪੀਰੀਅਡ ਦੇ ਵਾਲੇ ਨਾਲ ਵੀ, ਇਨਸ਼ਾਅੱਲਾ ਮਤਲਬ ਟੌਪ ਪੋਜੀਸ਼ਨਸ 'ਚ ਹੀ ਕੰਸੀਡਰ ਹੋਵੇ। ਮਾਸ਼ਾਅੱਲਾ, ਉਸ ਤੋਂ ਇਲਾਵਾ ਇਹਨਾਂ ਦੀ ਹਾਈਟ ਨਜ਼ਰ ਆ ਰਹੀ ਹੈ, ਮਤਲਬ ਸਾਨੂੰ ਜਿਹਨੇ ਇੱਕ ਦੋ ਜਾਨਵਰ ਸਾਡੇ ਦੇ ਲੈਣ ਫਿਰ ਉਹਨੂੰ ਹਰਡ 'ਚ ਨਾ ਉਹ ਦੱਸਣਾ ਨਹੀਂ ਪੈਂਦਾ, ਜੀ ਜੀ, ਕਿ ਉਹ ਤੁਸੀਂ ਖੁਦ ਹੀ ਕਹੋਗੇ ਇਹ ਵੀ ਉਸ ਵਾਚ ਹੋ ਇਹ ਲਾ ਵੀ ਉਸ ਵਾਚ ਹੋ, ਮਤਲਬ ਕਿ ਜਾਨਵਰਾਂ ਦੀ ਪਹਿਚਾਣ ਹੈ, ਪਹਿਚਾਣ। ਅੱਛਾ, ਇਰਫਾਨ ਵੀ ਚੋਂਕਿ ਤੁਹਾਡਾ ਪਹਿਲਾਂ ਜੋਟੀਆਂ ਦੇ ਨਾਲ ਇੱਕ ਬੜਾ ਪੁਰਾਣਾ ਇੱਕ ਤੁਹਾਡਾ ਨਾਮ ਵੀ ਹੈ, ਪਹਿਲਾਂ ਜੋਟੀਆਂ ਤੋਂ ਬੜੀ ਅੱਛੀ ਪ੍ਰੈਜੈਂਟੇਸ਼ਨ ਬੜੀ ਅੱਛੀ ਤੁਸੀਂ ਦਿੱਤੀ, ਦੁੱਧ ਅੱਛਾ ਕਰਦੀਆਂ ਨੇ, ਕਿਆ ਜਿਹੜੀ ਤੁਸੀਂ ਪਹਿਲਾਂ ਲੈ ਕੇ ਜਾਂਦੇ ਹੋ ਮੇਲੇ ਵਿੱਚ ਉਹਨਾਂ ਦਾ ਬਚਪਨ ਦਾ ਪ੍ਰੋਟੋਕੋਲ ਔਰ ਆਮ ਮਾਈ ਦਾ ਸੇਮ ਹੁੰਦਾ ਜਾਂ ਡਿਫਰੈਂਟ ਹੁੰਦਾ, ਇਸ ਬਾਰੇ ਥੋੜ੍ਹਾ ਜਿਹਾ ਗਾਈਡ ਕਰੋ। ਤਾਰਕ ਭਾਈ, ਇਹ ਪ੍ਰੋਟੋਕੋਲ ਡਿਫਰੈਂਟ ਕਰਨਾ ਪਿਆ। ਅੱਛਾ, ਇਹ ਵੀ ਪਹਿ ਲੈਣੇ। ਅੱਛਾ ਅੱਛਾ, ਇਹਦੀ ਹਾਈਟ ਚੈੱਕ ਕਰੋ, ਮਾਸ਼ਾਅੱਲਾ, ਅਗਰ ਅੰਡਰ ਫੀਡਿੰਗ ਹੋਏਗੀ ਇਹਦੀ ਫੀਡਿੰਗ ਬਿਹਤਰ ਨਾ ਹੋਏਗੀ, ਸਪੈਸ਼ਲ ਫੀਡਿੰਗ ਨਹੀਂ ਹੈਗੀ, ਇਤਨੀ ਹਾਈਟ ਨਹੀਂ ਹੋ ਸਕੀ। ਅੱਛਾ, ਇਹ ਚੈਂਪੀਅਨ ਹੈ, ਬਿਊਟੀ ਚੈਂਪੀਅਨ ਹੈ, ਸਵਚ ਬੇਲੀ, ਸਵਚ ਬੇਲੀ 2। ਅੱਛਾ ਅੱਛਾ, ਇਹਦੀ ਮਾਂ ਦਾ ਬੜਾ ਅੱਛਾ ਰਿਕਾਰਡ ਹੈ 2019 'ਚ, ਕੋਈ ਐਗਜੈਕਟ ਫਿਗਰ ਮੈਨੂੰ ਯਾਦ ਨਹੀਂ, ਲੇਕਿਨ 40+ ਹੈ। ਅੱਛਾ, 3 ਟਾਈਮ ਦੀ ਮਿਲਕਿੰਗ ਦਾ ਨਾ, 36 ਘੰਟੇ ਦਾ, ਔਰ ਇਹ ਦੋਂਦੀਆਂ 'ਚ ਫਸਟ ਲੱਗੀ ਸੀ ਖੂਬਸੂਰਤੀ 'ਚ। ਤੁਸੀਂ ਇਹਦੀ ਹਾਈਟ ਚੈੱਕ ਕਰੋ, ਫਸਟ ਜ਼ਬਰਦਸਤ ਫਸਟ ਕਮਿੰਗ ਹੋ ਗਈ। ਮੇਰਾ ਕੁਐਸਚਨ ਉੱਥੇ ਹੀ ਹੈ ਕਿ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਪ੍ਰੋਟੋਕੋਲ, ਇਹਦਾ ਪ੍ਰੋਟੋਕੋਲ ਇਹ ਹੈ ਕਿ ਪਹਿਲੇ ਮਿਲਕ ਦਾ ਦੁੱਧ ਅੱਛਾ ਦੇਣਾ, ਬੱਚੇ ਨੂੰ ਦੁੱਧ ਪਿਲਾਉਣਾ। ਅੱਛਾ, ਉਹ ਨਾਲ ਹੀ ਉਹਨੂੰ ਫੀਡਿੰਗ ਜਿਹੜਾ ਨਾ ਕਾਫ ਸਟਾਰਟਰ ਕਹਿ ਲਓ, ਜੀ ਜੀ, ਕੋਈ ਵੀ ਜਿਹੜਾ ਨਾ ਵੰਡਾ ਕੰਸਨਟ੍ਰੇਟ ਸਪੈਸ਼ਲ ਬਣਾਓ ਉਹਨਾਂ ਦਾ ਨਾਲ ਸਟਾਰਟ ਕਰੋ। ਤੇ ਸਾਡੇ ਨਾ, ਮੈਂ ਨੀਲੀ ਤੇ ਜਾਣ ਆਵਾਂ ਦੋਸਤਾਂ ਨਾਲ, ਬੜੇ ਅੱਛੀ ਮਿਹਨਤ ਕਰਦੇ ਨੇ, ਬੜਾ ਦੁੱਧ ਪਿਲਾਉਂਦੇ ਨੇ, ਅੱਛੇ ਕਹਿੰਦੇ ਅੱਧੀ ਸਾਈਡ ਪਿਲਾ ਦਿੰਦੇ, ਜੀ ਜੀ, ਲੇਕਿਨ ਜਿਉਂ ਦੁੱਧ ਛਡਾਉਂਦੇ ਨੇ ਫਿਰ ਉਹ ਜਾਨਵਰ ਜਿਹੜਾ ਨਾ ਪਹਿਲੇ ਉਹਦੇ ਦੀ ਗਰੋਥ ਬੜੀ ਹੁੰਦੀ, ਉਸ ਤੋਂ ਬਾਅਦ ਫਿਰ ਟਾਈਮ ਉਹ 3-4 ਸਾਲ ਲੈ ਜਾਂਦੇ ਨੇ, ਜੀ ਜੀ। ਉਹ ਕੁਛ ਦੋਸਤਾਂ ਨੇ ਮੈਨੂੰ ਪੁੱਛਿਆ ਜੀ, ਮੈਂ ਕਿਹਾ ਜੀ ਉਹ ਤੁਸੀਂ ਇਸ ਤਰ੍ਹਾਂ ਕਰੋ ਕਿ ਇਹਨਾਂ ਨੂੰ ਨਾਲ ਵੰਡਾ ਸ਼ੁਰੂ ਕਰੋ, ਜੀ ਜੀ, ਜਿਉਂ ਹੀ ਤੁਸੀਂ ਇਹਨਾਂ ਨੂੰ ਦੁੱਧ ਤੋਂ ਛਡਾਓ, ਜਾਨਵਰ ਜਿਹੜਾ ਕਾਫ ਸਟਾਰਟ ਹੀ ਖਾਏ, ਵੰਡਾ ਖਾਏ, ਜੀ ਜੀ, ਉਹ ਜਾਨਵਰ ਜਿਹੜਾ ਜਿਤਨਾ ਦੁੱਧ ਤੁਸੀਂ ਪਿਲਾਉਂਦੇ ਹੋ ਤੁਸੀਂ 2.5 ਸਾਲ 'ਚ ਬਿਲਕੁਲ ਜਿਹੜਾ ਨਾ ਜੀ ਝੋਟੀਆਂ ਸਵਾ ਸਕਦੇ ਹੋ। ਔਰ ਮੈਂ ਇਹ ਦੇਖਿਆ ਕਿ ਜਿਹੜਾ ਇਹ ਕਨਸੈਪਟ ਪਾਇਆ ਜਾਂਦਾ ਇੱਕ ਕਨਸੈਪਟ ਕਿ ਜੀ ਮੱਝ ਜਿਹੜੀ 5 ਸਾਲ 'ਚ ਤਿਆਰ ਹੁੰਦੀ, ਜੀ ਜੀ, ਇਹ ਬਿਲਕੁਲ ਗਲਤ ਹੈ। ਅਗਰ ਤੁਸੀਂ ਫੀਡਿੰਗ ਕਰੋ ਮੱਝ 2.5 ਸਾਲ 'ਚ ਤਿਆਰ ਹੁੰਦੀ, ਇਹ ਅੰਡਰ ਫੀਡਿੰਗ ਦੀ ਵਜ੍ਹਾ ਤੋਂ ਅੰਡਰ ਫੀਡਿੰਗ, ਕੋਈ ਗਾਂ ਦੇ ਬਾਰੇ ਜੀ ਗਾਂ ਜਲਦੀ ਤਿਆਰ ਹੁੰਦੀ, ਅਗਰ ਮੱਝ ਨਹੀਂ ਦੀ ਫੀਡਿੰਗ ਵੀ ਤੁਸੀਂ ਬਿਹਤਰ ਕਰੋ ਅਤੇ ਮੱਝਾਂ ਵੀ 2.5 ਸਾਲ ਦੀਆਂ ਝੋਟੀਆਂ ਸੂ ਪੈਂਦੀਆਂ। ਅੱਛਾ, ਜੇ ਤੁਹਾਡੇ ਕੋਲ ਅਰਲੀ ਸਭ ਤੋਂ ਜਿਹੜੀ ਹੈ ਮਤਲਬ ਹੈ ਉਸ ਵਾ ਬਲੱਡ ਲਾਈਨ ਦੇ ਵਿੱਚ ਝੋਟੀ ਨੇ ਕਿੰਨੀ ਏਜ ਵਿੱਚ ਬੱਚਾ ਦਿੱਤਾ? ਉਸ ਵਾ ਲਾਈਨ 'ਚ ਉਸ ਵਾ 2 ਹੈ। ਅੱਛਾ, ਔਰ ਉਸ ਵਾ 1 ਕਹਿ ਲਓ, ਉਸ ਵਾ ਸੋਹਣੀ ਦੀ ਜਿਹੜੀ ਮਾਂ ਹੈ ਨਾ ਜੀ, ਜੀ ਜੀ, ਉਹ ਸੂਪ ਹੀ ਸੀ, ਕੋਈ ਕਹਿ ਲਓ ਖੀਰੀ ਸੀ ਉਸ ਟਾਈਮ, ਦੋਂਦੀ 30 ਮਾਹ ਦੀ ਹੁੰਦੀ ਹੈ 2.5 ਸਾਲ ਦੀ, ਮੇਰੇ ਹਾਲ 'ਚ ਕੋਈ 29 ਮਾਹ ਦੀ ਉਮਰ 'ਚ ਸੂਪ ਹੀ ਸੀ। ਅੱਛਾ ਅੱਛਾ ਅੱਛਾ, ਇਹ ਤੁਸੀਂ 25 ਸਾਲ ਤੋਂ ਸੇਮ ਬਲੱਡ ਲਾਈਨ ਦਾ ਬਰੀਡਰ ਵੀ ਸੇਮ ਔਰ ਮੱਝਾਂ ਵੀ ਸੇਮ? ਬਰੀਡਰ ਸੇਮ ਨਹੀਂ ਇਸਤੇਮਾਲ ਕੀਤਾ, ਇਹ ਸੈਂਸ ਸ਼ੁਰੂ ਤੋਂ ਪ੍ਰਵੇਲ ਕੀਤੀ ਹੈ ਕਿ ਕਿਉਂਕਿ ਜਾਨਵਰ ਦਾ ਬਾਡੀ ਸਟਰਕਚਰ ਬੜੇ ਜ਼ਬਰਦਸਤ ਨੇ, ਹਾਈਟ ਬੜੀ ਹੈ, ਲਾਈਨ ਇਨ ਬਰੀਡਿੰਗ ਦੇ ਵਿੱਚ ਫਿਰ ਜਾਨਵਰ ਕਮਜ਼ੋਰ ਹੋਣਾ ਸ਼ੁਰੂ ਹੁੰਦਾ ਹੈ ਜਿਹੜਾ ਨਾ ਹਾਈਟ ਇਹਨਾਂ ਦੀ ਜ਼ਿਆਦਾ ਔਰ ਮੇਨਟੇਨ ਰਹਿਣਾ, ਉਹਦੇ ਪਿੱਛੇ ਵਜ੍ਹਾ ਇਹੀ ਹੈ ਕਿ ਅਸੀਂ ਸੇਮ ਬਰੀਡਰ ਨਹੀਂ ਯੂਜ਼, ਇਨ ਬਰੀਡਿੰਗ ਨਹੀਂ ਕੀਤੀ, ਖਾਸ ਇਸ 'ਤੇ ਖਿਆਲ ਰੱਖਿਆ, ਕੋਈ ਇਨ ਬਰੀਡਿੰਗ, ਬਲਕਿ ਇੱਕ ਅਸੀਂ ਐਕਸਪੈਰੀਮੈਂਟ ਕੀਤਾ ਇਨ ਬਰੀਡਿੰਗ 'ਚ, ਜੀ ਜੀ, ਉਹ ਹੁਣ ਅਸੀਂ ਨਾ ਤੁਹਾਨੂੰ 1 ਸਾਲ ਬਾਅਦ ਦੱਸ ਸਕਦੇ ਹਾਂ ਕਿ ਇਨ ਬਰੀਡਿੰਗ 'ਚ ਯਾਰ ਉਹ ਕੀ ਬਣਿਆ, ਕਿਉਂਕਿ ਉਸ ਵਾ 1 'ਤੇ ਨਾ ਅਸੀਂ ਚੈਂਪੀਅਨ ਬੁੱਲ ਇਸਤੇਮਾਲ ਕੀਤਾ, ਜੀ ਜੀ,
ਉਹਦੀ ਇਕੱਟੀ ਆਈ ਮਾਸ਼ਾਅੱਲਾ 1 ਸਾਲ ਦੀ ਹੋ ਗਈ ਬਲਕਿ 8 ਕੁ ਮਾਹ ਦੀ ਹੋ ਗਈ ਹਾਂ ਹਾਂ ਉਹ 1 ਸਾਲ ਬਾਅਦ ਅੰਦਾਜ਼ਾ ਹੋਏਗਾ ਕਿ ਯਾਰ ਕੀ ਪਰਫਾਰਮੈਂਸ ਰਹਿੰਦੀ ਹੈ ਹਾਂ ਹਾਂ ਤੇ ਲੇਕਿਨ ਇਹਨਾਂ ਦਾ ਇੱਕ ਹੋਰ ਵੀ ਅਸੀਂ ਦੇਖਿਆ ਜੀ ਇਸ ਲਾਈਨ 'ਚ ਨਾ ਗਰੋਥ ਜੀ ਜੀ ਬੜੀ ਸੇਮ ਅਸੀਂ ਕੋਈ 2 ਬੱਚੇ ਲਵਾਵਾਂਗੇ ਨਾ ਜੀ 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 ਉਹਨਾਂ ਦਾ ਸੇਮ ਫੀਡਿੰਗ ਪ੍ਰੋਟੋਕੋਲ ਹੈ ਲੇਕਿਨ ਇਹ ਜਿਹੜੀ ਇਹ ਇਸ ਬਲੱਡ ਲਾਈਨ ਦੇ ਜਿਹੜੇ ਬੱਚੇ ਨੇ ਇਹਨਾਂ ਦੀ ਗਰੋਥ ਜ਼ਿਆਦਾ ਹੋਏਗੀ ਅੱਛਾ ਵੇਟ ਜ਼ਿਆਦਾ ਗੇਨ ਕਰਦੇ ਨੇ ਹਾਂ ਹਾਂ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਦੋਸਤਾਂ ਨੂੰ ਜਿਹੜੇ ਮੱਝ ਦੀ ਫਾਰਮਿੰਗ ਕਰ ਰਹੇ ਮੱਝ ਦੀ ਡੇਰੀ ਫਾਰਮਿੰਗ ਦੇ ਵਾਲੇ ਨਾਲ ਮੇਰਾ ਮੈਸੇਜ ਹੈ ਕਿ ਬਰੀਡਿੰਗ ਦੇ ਵਾਲੇ ਨਾਲ ਜਿਹੜਾ ਬੂਲ ਇਸਤੇਮਾਲ ਕਰਨਾ ਹੈ ਉਹ ਪਹਿਲੇ ਉਹਦੇ ਬਾਰੇ ਵਰਕਿੰਗ ਕਰੋ ਖੁਦ ਜਾ ਕੇ ਦੇਖੋ ਥੋੜ੍ਹਾ ਮਿਹਨਤ ਕਰਕੇ ਅਤੇ ਤਾਂ ਕਿ ਇਹ 5 ਸਾਲ ਬਾਅਦ ਜਾ ਕੇ ਰਿਜ਼ਲਟ ਆਉਣਾ ਹੁੰਦਾ ਪਹਿਲੇ ਬੁੱਲ ਉਹਨੂੰ ਮੱਝ ਨੂੰ ਸਵਾਉਣਾ ਫਿਰ ਕੱਟੀ ਪਾਲਣਾ 4 ਸਾਲ ਦਾ ਪ੍ਰੋਸੀਜਰ ਅਤੇ ਮਿਹਨਤ ਜਿਹੜੀ ਹੈ ਅੱਛੀ ਨੀਅਤ ਨਾਲ ਮਿਹਨਤ ਕਰੋ ਜੀ ਜੀ ਅੱਲਾਹ ਤਾਲਾ ਮੇਰਾ ਇਸ ਚੀਜ਼ 'ਤੇ ਬੜਾ ਬਿਲੀਵ ਹੈ ਜੀ ਜੀ ਕਿ ਤੁਸੀਂ ਪੋਜ਼ਿਟਿਵ ਮਾਈਂਡਡ ਚਲੋ ਅਤੇ ਚੀਜ਼ਾਂ ਦੇ ਰਿਜ਼ਲਟਸ ਮਿਲਦੇ ਨੇ ਜੀ ਜੀ ਮਿਹਨਤ ਦਾ ਕੋਈ ਨਿਯਮ ਬਦਲ ਨਹੀਂ ਜੀ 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 ਬਹੁਤ ਸ਼ੁਕਰੀਆ ਜੀ